ਨੂੰ ਕਿਹਾ ਮੈਂ ਕਿਹਾ ਉਹਨੇ ਆਉਣਾ ਮੇਰੇ ਕਿਨੇ ਮੈਂ ਕਹਿੰਦੇ ਤੇ ਮੈਂ ਕਿਹਾ ਜੇ ਉਹਨਾਂ ਨੇ ਆਉਣਾ ਤੇ ਮੈਨੂੰ ਪੈਣਾ ਦੋਲਾ ਹੈ ਉਹ ਕਰਨਾ ਹੀ ਪੈਣਾ ਸੀ ਯਾਰ ਮੈਂ ਚੱਲਾਂ ਸੀ ਛੋੜੇ ਪੁੱਲ ਤੇ ਉਹਦੇ ਦੂਜੇ ਪੈਕਟ ਸਰੀਰ ਦੇ ਪੇਨ ਦੇ ਉਹ ਫਿਰ ਲੈ ਕੇ ਘਰ ਜਾਣਾ ਸੀ ਅਨੀਲ ਜਦੋਂ ਸਾਰੇ ਮੁੱਕ ਜਾਣਾ ਨਾ ਉਦੋਂ ਕੋਈ ਦੱਸ ਨਹੀਂ ਪਾਉਂਦਾ ਸੈਂਡ ਦੇ ਕੋਈ ਗੱਲ ਨਹੀਂ ਉਹ ਸੰਭਾਲ ਕੇ ਰੱਖਿਆ